वाहगुरु जी की फतेह। आपां जे इकट्ठे होए आ हक लैणा ते एके नाल ही लैणा है। सरकार दे कन्नां ते जूं तां ही सरकणी है जे साडे विच उहनां नूं कुछ दिसेगा। साडे सामने पंज मसले है। स्वामीनाथन कमिशन की रिपोर्ट है, करजा है, आवारा पशुआं दा मसला है, इहदे नाल खुदकुशियां दा मसला है, खेती रहन खून साड़न दा मसला है, आवारा पशुआं दे सारे मसलियां तो गल करन तो पहला मैं साडे विरसे दी गल करांगा, क्योंकि मैं एक अर्थशास्त्री भी हाँ, अध्यापक भी हाँ, किसान भी हाँ। पंजाब दा विरसा दुनिया का भूगोलिक तौर पर लै लो, मौसम पर लै लो, पंजाब साडा पाकिस्तान रह गया, थोड़ा हिमाचल का हिस्सा, थोड़ा राजस्थान का, थोड़ा जहा हरियाणे का, एक ऐसा खिता है जिथे दुनिया का हर मौसम है, हर तो वधिया हर किस्म का मौसम बनता है, अत की गर्मी अत की सर्दी, तो इतने की जी धरती है इतने बंदे हरे होंगे है। इस करके इस पंजाब पे सारी दुनिया की अख है। ये मैं नहीं कहता, दुनिया के जोड़े व्डे तो व्डे चिंतक है, दुनिया यूनिवर्सिटियां बैठे एक्सपर्ट ने, वो कहते हैं कि पंजाब नू हर पासे तो निपुंसक करने की कोशिश की जा रही है। गल की है कि जेड़ा पंजाब जेड़ा किसान साडा किसान जिन्हें सिकंदर वर्गिया का मूँह मोड़िया और साडा सी किसी का नहीं सी। 65 की जंग हुई, 7 लाख पंजाबी लड़े है। एक हरभक्त सिंह जनरल नाल मैं मिलके गल की है, उन्होंने एक किताब भी लिखी है। मोर्चियां दे विच फिरोजपुर च असी आप जाके मीट ते असला जाके आउंदे रहे हैं। 71 की जंग असी जीती है, ते जदों लाल बहादुर शास्त्री ने 65 से गल की सी, PL 480 एक कानून सी, बहुते बंदे नूं पता नहीं होना, PL 480 असी भारतीय करंसी विच पेमेंट करते सी अमरीका नूं, ते उहनां दीआं एजेंसियां ओह पैसा साडे ला के सानूं पाड़दीआं सी। उदों लाल बहादुर शास्त्री ने कहा जय जवान जय किसान। सोमवार का वर्त रख लो, 3 बजे खाना खाने, 2 बजे खा लो, असी सिर मत्थे ते मन्निया, असी इन्हां दा ढिड भरिया, असी इन्हां नूं निर्भर ही नहीं कीता बाहर भेजण लाते। पर जदों मैं उह शब्द नहीं वरतना चाहुंदा जिहड़े आपां घरां च बैठे इन्हां वास्ते वरतदे हां, जिहड़े अज सत्ता ते काबज है, इन्हां दे हत्थ सत्ता आ गई, इन्होंने सोचा भी हुण होर तरीका वरत लो। उस तरीके नाल हर पक्षों आर्थिक सभ्याचारक समाजिक इतिहासिक तौर पर हर पासे तो साडे ते वार हो रहा है। मैं 7 पाकिस्तान जाके आया, एक वारा पशु नहीं दिसिया। फिर कहणगे जी आस्था की गल है जी, बसी बठाने वाला कारखाना असीं तां बंद कराया। जे ये नहीं कर सकते तो फिर उन्हां नूं सांभो, मां तां कह दिंदे आ ते नाल प्यो भी करता है, वो वग फिरते हैं किन्ने एक्सीडेंट में किन्ने बन्ने मरे है। दवाई का गुड़ चार के कह दें जी साड़ी मां है, तो जो एक गां तुर जाती है साड़ा 500 का झोना रगड़ दिंदी है, 500 की कणक रगड़ दिंदी है। सियाल के दिनों तंबू ला ला के हर सड़क के उत्ते साड़े पहरे लगे है, तो फिर भी असं मारे जा रहे हैं। तो इस पास्यों कितों भी वड्डी मार एक जी डलहौजी ने तोरी सी, मैं इतिहास में थोड़ा जाना चाहवागा, माफ करना, उन्हें कहा सी कि जो रणजीत सिंह नाल मुलाकात तो बाद सिखां नाल लड़िया किवें जा सकदा, कहिंदे जी पहले इन्हों का सभ्याचार स्टडी करो, बंदे भेजते सूए भेजते, किसी ने राय दी भी एक होर काम करो जे सारे देश से कब्जा करने, तो कहिंदे जी दसो मां बोली भुला दिओ। अंग्रेजी लागू करती पंजाब च फारसी रहेगी, केंद्र की बोली अंग्रेजी, इतने फारसी पंजाबी नूं तोड़ता। अज तुसीं माडल स्कूलों 5000 रुपया एक बच्चे का खर्चा तुहाडा, जिहड़े माडल स्कूलों भेजदे जिहड़े थोड़े स्टैंडर्ड दे है, तो सरकारी स्कूल च की है, क्यों नहीं इन्हां सियासतदानां दे अफसरां दे बच्चे सरकारी स्कूलों पढ़ते। मेरा दावा है जिथे मर्जी लिखवा लैन लै चलन, 6 महीने च इन्हां दा स्टैंडर्ड बन जूगा, दिल्ली च कि बन गया, उत्थे सानू
ਨੂੰ 5-7 ਹਜ਼ਾਰ ਰੁਪਈਆ ਮਹੀਨੇ ਦੀ ਉਹ ਮਾਰ ਪੈ ਰਹੀ ਹੈ, ਉਹ ਸਾਡੀ ਖੇਤੀ ਤੇ ਪੈ ਰਹੀ ਹੈ, ਉਸੇ ਚੋਂ ਦੇਣਾ ਅਸੀਂ। ਹੁਣ ਇਸ ਤੋਂ ਵੀ ਅੱਗੇ ਤੁਰ ਰਹੇ ਆ, ਇਹ ਗੱਲ ਚੱਲੀ ਸੀ ਮੇਰੀ, ਪੈਸੇ ਬਹੁਤ ਮਿਲ ਜਾਂਦੇ ਨੇ, ਉਹ ਚੜਾਵਾ ਚੜਾ ਆਉਂਦੇ ਆ ਉਹ ਭਾਈ, ਇਸੇ ਕਰਕੇ ਇੰਡਸਟਰੀਅਲਿਸਟਾਂ ਦਾ ਕਈ ਅਰਬਾਂ ਦਾ ਕਰਜ਼ਾ ਮਾਫ ਕਰਤਾ। ਇੱਕ 10 ਗਜ਼ ਦੀ ਦੁਕਾਨ ਵਾਲਾ ਛੋਟਾ ਜਿਹਾ ਪ੍ਰੋਜੈਕਟ ਬਣਾ ਕੇ 2 ਕਰੋੜ ਦਾ ਕਰਜ਼ਾ ਲੈ ਸਕਦਾ ਹੈ, 1.5 ਕਰੋੜ ਦਾ, ਤੇ ਕਿਸਾਨ 50 ਕਿੱਲਿਆਂ ਦਾ ਮਾਲਕ ਹੈ, ਜੇ ਟਰੈਕਟਰ ਲੈਣਾ 10 ਕਿੱਲੇ ਪਲੈਜ ਕਰਾ ਦੇ। ਇਹ ਕਿਉਂ ਹੈ? ਨੀਤ ਤੇ ਨੀਤੀ ਦੋਨੋਂ ਖਰਾਬ ਹੈ। ਇਸ ਦੇ ਨਾਲ ਇੱਕ ਮਿੰਟ ਮੈਂ ਲਾਵਾਂਗਾ, 1967 ਦੇ 70 ਤੱਕ ਦੇ ਅੰਕੜੇ ਚੱਕ ਲਓ। ਅਸੀਂ 10 ਕਿੱਲਿਆਂ ਨਾਲ ਪੂਰਾ ਟਰੈਕਟਰ ਦਾ ਸਮਾਨ ਆਪਦਾ, ਟਰਾਲੀ ਟਰੈਕਟਰ ਹਾਲ ਕਰਾਇਆ ਸਾਰਾ ਲੈ ਲੈਂਦੇ ਸੀ, ਅੱਜ ਤੁਸੀਂ 40 ਕਿੱਲਿਆਂ ਦਾ ਵੇਚ ਕੇ ਲੈ ਸਕਦੇ ਹੋ। ਕਿੱਥੇ ਗਿਆ ਇਹ? ਉਸ ਸਮੇਂ ਦੀ ਜਿਹੜਾ ਮੁਲਾਜ਼ਮ ਦੀ ਤਨਖਾਹ, ਕਿਉਂਕਿ ਮੈਂ ਖੁਦ ਰਿਟਾਇਰ ਹੋਇਆ, ਉਹ ਤਨਖਾਹ ਜਿਹੜੀ ਵਧੀ ਹੈ 70 ਗੁਣਾ ਵਧੀ ਹੈ, ਮਜ਼ਦੂਰ ਦੀ ਮਜ਼ਦੂਰੀ 110 ਤੋਂ 130 ਗੁਣਾ ਵਧੀ ਹੈ। ਕੁਝ ਚੀਜ਼ਾਂ ਜਿਹੜੀਆਂ ਇਹਨਾਂ ਨੇ ਪ੍ਰੋਡਿਊਸ ਕੀਤੀਆਂ, ਜਿਵੇਂ ਗੱਲ ਚੱਲੀ ਸੀ ਵੀ ਸਾਨੂੰ ਕੀਮਤ ਇਹ ਲਾਉਂਦੇ ਆ, ਤੇ ਸਾਡਾ ਤਾਂ ਯਾਰ ਤਕੀਆ ਕਲਾਮ ਹੀ ਹੈ। ਕਿੱਥੇ ਗਿਆ ਸੀ ਭਾਈ? ਯਾਰ ਝੋਨਾ ਸਿੱਟ ਕੇ ਆਇਆ ਮੰਡੀ, ਕਣਕ ਸਿੱਟ ਕੇ, ਅਸੀਂ ਸਿੱਟ ਕੇ ਆਉਂਦੇ ਹਾਂ, ਇਹਨਾਂ ਅੱਗੇ ਸਿੱਟੇ ਹੋਣੇ ਵੀ ਤੁਸੀਂ ਲਾ ਲਓ ਭਾ। ਮੰਡੀਆਂ ਵਿੱਚ ਸਾਡੀ ਲੁੱਟ, ਹਰ ਥਾਂ 'ਤੇ ਲੁੱਟ। ਯਾਨੀ ਮੈਂ ਥੋੜ੍ਹੇ ਸ਼ਬਦਾਂ 'ਚ ਗੱਲ ਮੁਕਾਉਣੀ ਚਾਹੁੰਦਾ ਕਿ ਸਾਡੀਆਂ ਜਿਹੜੀਆਂ ਜਿਨਸਾਂ ਦੇ ਭਾਅ ਹੈ ਉਹ ਕੁਝ ਇੱਕ ਹੈ ਜਿਹੜੀਆਂ 27 ਗੁਣਾ ਵਧ ਗਈਆਂ 70 ਤੋਂ ਲੈ ਕੇ, ਕੁਝ 14 ਗੁਣਾ ਵਧ ਗਈਆਂ, ਐਵਰੇਜ ਲਈਏ ਤਾਂ 20 ਗੁਣਾ ਸਾਡੇ ਵਧੇ ਹੈ, ਪਰ ਜਿਹੜੀਆਂ ਸਾਡੀਆਂ ਲਾਗਤਾਂ ਉਹ 75 ਤੋਂ 82 ਗੁਣਾ ਵਧ ਗਈਆਂ, ਉਸ ਤੋਂ ਉਹਨਾਂ ਦੀ 70 ਪੈਂਦੀ ਹੈ। ਇਹ ਮੇਰੇ ਅੰਕੜੇ ਨਹੀਂ, ਯੂਨੀਵਰਸਿਟੀਆਂ ਦੇ ਅੰਕੜੇ ਹੈ। ਤੇ ਜਿਹੜਾ ਉਹ ਗੈਪ ਹੈ 4 ਗੁਣਾ, ਇੱਕ ਚੀਜ਼ ਤਾਂ ਅਸੀਂ 4 ਤੋਂ 8 ਕੀਤੀ ਹੈ ਤੇ ਦੂਜੀ 4 ਤੋਂ 32 ਹੋ ਗਈ, ਉਹ ਗੈਪ ਹੈ ਜਿਹੜਾ ਉਹਨੂੰ ਇਹ ਪੂਰਾ ਨਹੀਂ ਕਰਨ ਦੇਣਾ ਚਾਹੁੰਦੇ, ਕਿਉਂਕਿ ਅਸੀਂ ਇਹਨਾਂ ਨੂੰ ਕੀ ਦੇ ਸਕਦੇ ਹਾਂ? ਵੱਧ ਤੋਂ ਵੱਧ ਅਸੀਂ 5-10 ਹਜ਼ਾਰ ਰੁਪਈਆ ਚੰਦਾ ਦੇ ਦੇਣਗੇ ਸਿਆਸਤਦਾਨਾਂ ਨੂੰ, ਤੇ ਸਾਡਾ ਫਿਰ ਉਹਨਾਂ 'ਚ ਹੀ ਮਾਫ਼ ਕਰਨਗੇ, ਤੇ ਉਹ ਜਦੋਂ ਥੈਲੀਆਂ ਦੀਆਂ ਥੈਲੀਆਂ ਆਉਂਦੀਆਂ ਉਹਨਾਂ ਦੇ ਕਰੋੜਾਂ 'ਚ ਮਾਫ਼ ਹੋ ਗਏ। ਇਹ ਵਿਕਤਰੇਬਾਜ਼ੀ ਹੈ। ਹੁਣ ਸਾਡੇ ਸਾਹਮਣੇ ਸਮੱਸਿਆਵਾਂ ਹੈ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ, 10 ਸਾਲ ਤੋਂ ਉੱਤੇ ਹੋ ਗਏ ਰਿਪੋਰਟ ਆਈ ਨੂੰ, ਜੇ ਉਹ ਰਿਪੋਰਟ ਲਾਗੂ ਕੀਤੀ ਹੁੰਦੀ ਕਿਸਾਨ ਫਿਰ ਕਰਜ਼ਾ ਚੜ੍ਹਦਾ ਹੀ ਨਹੀਂ ਸੀ, ਕਿਉਂ ਨਹੀਂ ਲਾਗੂ ਕਰਦੇ? ਗ੍ਰਹਿ ਮੰਤਰੀ ਬਿਆਨ ਦੇ ਆਏ ਜਾ ਕੇ ਜੀ ਲਾਗੂ ਹੀ ਨਹੀਂ ਕਰ ਸਕਦੇ, ਕਿਉਂਕਿ ਜੀ ਇਹ ਖਾਣ ਵਾਲਿਆਂ 'ਤੇ ਅਸਰ ਪੈਂਦਾ। ਤੇ ਫਿਰ ਤੁਸੀਂ ਕੀ ਕਰ ਰਹੇ ਹੋ? ਅਸੀਂ ਕਹਿੰਦੇ ਹਾਂ ਵੀ ਸਾਨੂੰ 70 ਦੇ ਅੰਕੜਿਆਂ ਅਨੁਸਾਰ ਉਹਨਾਂ ਕੀਮਤਾਂ 'ਤੇ ਸਾਡੇ ਕਣਕ ਲੈ ਲਓ, ਝੋਨਾ ਲੈ ਲਓ, ਅਸੀਂ ਤਿਆਰ ਹੈ, ਪਰ ਸਾਡੀਆਂ ਲਾਗਤਾਂ 70 'ਤੇ ਸੀਮਤ ਕਰ ਦਿਓ। ਕਿਉਂ ਨਹੀਂ ਲਾਗਤਾਂ ਨਾਲ ਕਰਦੇ? ਜਿਹੜਾ ਸਾਡਾ ਜ਼ਮੀਨ ਦਾ ਠੇਕਾ ਹੈ ਉਹ ਤਾਂ 52-53 ਤੇ 55 ਵਾਲਾ ਰੱਖੀ ਬੈਠੇ ਹੈ, ਤੇ ਇੱਧਰ ਜਿਹੜੀ ਹੈ ਨਿੱਤ ਮਹਿੰਗਾਈ ਚੜ੍ਹੀ ਜਾਂਦੀ ਹੈ ਉਹ ਸਾਨੂੰ ਉੱਥੇ ਲੈਣੀ ਪੈਂਦੀ ਹੈ। ਯਾਨੀ ਇਹ ਚੀਜ਼ਾਂ ਜਿਹੜੀਆਂ ਹੈ ਇਹ ਆਪਾਂ ਵਾਰੀ ਵਾਰੀ ਜੇ ਲਈਏ ਤੇ ਇਹ ਸਾਰੀ ਦੀ ਸਾਰੀ ਕੀ ਹੈ, ਰਿਪੋਰਟ ਅਨੁਸਾਰ ਜੇ ਸਾਨੂੰ 50% ਸਾਡੀਆਂ ਲਾਗਤਾਂ ਵਿੱਚ ਮਿਲਦਾ ਹੈ ਤੇ 10 ਸਾਲ ਦਾ ਬਕਾਇਆ ਵੀ ਅਸੀਂ ਮੰਗ ਲਈਏ ਵੀ 10 ਸਾਲ ਤੋਂ ਲਾਗੂ ਨਹੀਂ ਹੋਈ ਬਕਾਇਆ ਲੈ ਲਈਏ, ਤਾਂ ਮੇਰਾ ਖਿਆਲ ਕਿਸੇ ਕਿਸਾਨ ਫਿਰ ਕਰਜ਼ਾ ਰਹਿੰਦਾ ਹੀ ਨਹੀਂ। ਇਹ ਰਿਪੋਰਟ ਲਾਗੂ ਕੇਵਲ ਤੇ ਕੇਵਲ ਇਹ ਜਿਹੜੇ ਨੀਕਰਾਂ ਵਾਲੇ ਨਹੀਂ ਹੋਣ ਦਿੰਦੇ, ਮੈਂ ਸਪਸ਼ਟ ਹੀ ਕਹਿੰਦਾ ਸਿੱਧਾ, ਮੈਨੂੰ ਕੋਈ ਲੋਕਲ ਵੇਟ ਦੀ ਗੱਲ ਨਹੀਂ, ਸਤਾ ਇਹਨਾਂ ਦੇ ਹੱਥ 'ਚ ਹੈ, ਵਪਾਰੀਆਂ ਦੇ ਲੋਕ ਹੈ ਇਹ, ਵਪਾਰੀਆਂ ਤੋਂ 40-50 ਮਿਲਦਾ, 40-50 ਮਾਫ਼ ਕਰਦੇ ਆ, ਅਤੇ ਕਿਸਾਨ ਕੋਲੋਂ ਇਹ ਕਹਿੰਦੇ ਜੀ ਇਹਨੂੰ ਤਾਂ ਦਬਾ ਲਓ, ਪਾੜ ਲਓ, ਤੁਹਾਡੇ ਵਿੱਚ ਸੂਈਏ ਛੱਡੇ ਆ, ਉਹ ਪਾਟੋ ਪਾੜ ਕਰਾ ਦਿਓ। ਜਿਹੜੀ ਸਰਕਾਰ ਆਉਂਦੀ ਹੈ, ਮੈਂ ਨਹੀਂ ਕਹਿੰਦਾ ਵੀ ਕਾਂਗਰਸ ਚੰਗੀ ਹੈ, ਮੈਂ ਨਹੀਂ ਕਹਿੰਦਾ BJP ਮਾੜੀ ਹੈ, ਮੈਂ ਨਹੀਂ ਕਹਿੰਦਾ ਅਕਾਲੀ ਚੰਗੇ ਹੈ, ਮੈਂ ਨਹੀਂ ਕਹਿੰਦਾ ਆਪ ਵਾਲੇ ਹੈ, ਕੋਈ ਹੁਣ ਮੈਂ ਕਿਸੇ ਪਾਰਟੀ ਨਾਲ ਖੜਾ ਹੋਵਾਂ, ਰਾਜ ਪ੍ਰਬੰਧ ਦਾ ਕਸੂਰ ਹੈ, ਨੀਤ ਤੇ ਨੀਤੀ ਦਾ ਕਸੂਰ ਹੈ। ਇਹ ਕਿਸਾਨ ਨੂੰ ਉੱਥੇ ਨਹੀਂ ਦੇਣਾ ਚਾਹੁੰਦੇ। ਉਹ ਵੀ ਸਮਾਂ ਸੀ ਜਦੋਂ ਭਾਰਤ ਦੀ ਕੁੱਲ ਜਿਹੜੀ GDP ਹੈ, ਕੁੱਲ ਆਮਦਨ ਗ੍ਰੋਸ ਡੋਮੈਸਟਿਕ ਪ੍ਰੋਡਕਟ ਹੈ, ਉਹਦੇ ਵਿੱਚ 68% ਤੋਂ ਉੱਤੇ ਹਿੱਸਾ ਕਿਸਾਨੀ ਦਾ ਸੀ ਸਾਡਾ, ਅੱਜ ਵੀ 48% ਹੈ। ਅੱਜ ਵੀ ਜਿਹੜਾ ਕਿਸਾਨ ਆ ਸਾਰੇ ਭਾਰਤ ਦੇ ਵਿੱਚ 65-70% ਕਿਸਾਨੀ 'ਤੇ ਹੈ, ਕੁੱਲ ਆਬਾਦੀ ਦਾ 65-70% ਕਿਸਾਨੀ ਨਾਲ ਜੁੜਿਆ ਹੋਇਆ ਹੈ। ਅਤੇ ਪੁਰਾਣੇ ਜ਼ਮਾਨੇ 'ਚ ਕਹਿੰਦੇ ਹੁੰਦੇ ਸੀ ਜਿਹੜਾ ਹੋਇਆ ਜੱਟ ਹੋ ਜੂ ਚੋਰ ਚਪੱਟ, ਇਹ
ਕਿਉਂ ਨਹੀਂ ਰਹਿਣੀਆਂ। ਇਸ ਕਰਕੇ ਸਵਾਮੀਨਾਥਨ ਕਮਿਸ਼ਨ ਰਿਪੋਰਟ ਹਰ ਹਾਲਤ ਵਿੱਚ ਲਾਗੂ ਕਰਨੀ ਬਣਦੀ ਹੈ ਤੇ ਲਾਗੂ ਤਾਂ ਹੋਊਗੀ ਜਿਵੇਂ ਹੁਣ ਸਾਡਾ ਲਗਾਤਾਰ ਦਿੱਲੀ ਸੰਘਰਸ਼ ਚੱਲ ਰਿਹਾ, ਧਰਨਾ ਚੱਲ ਰਿਹਾ। ਜੇ ਅਸੀਂ ਘਰ ਘਰ ਪਿੰਡ ਪਿੰਡ ਹਰੇਕ ਗਲੀ ਮੁਹੱਲੇ 'ਚ ਹਰੇਕ ਮੋੜ 'ਤੇ ਇਹਨਾਂ ਨੂੰ ਘੇਰਾਂਗੇ। ਉਦੋਂ ਅਗਲੀ ਸਾਡੀ ਹੈ ਕਿ ਕਰਜ਼ੇ 'ਤੇ ਲਕੀਰ ਫੇਰਨੀ। ਜਿਹੜਾ ਕਿਸਾਨ ਯਾਰ ਬੋਲ ਵੰਡ ਦਿੰਦਾ ਸੀ ਰੀੜੀਆਂ 'ਚ ਬੱਠਲ ਭਰ ਭਰ ਕੇ ਵੰਡਦਾ ਸੀ, ਉਹ ਅੱਜ ਇਹਨਾਂ ਨੇ ਮੰਗਤਾ ਬਣਾਤਾ, ਮਜਬੂਰ ਕਰਤਾ। ਜਿਹੜੇ ਅਸੀਂ ਮੌਤ ਜਬਾੜੇ 'ਚ ਖਿੱਚ ਕੇ ਲਿਆਉਂਦੇ ਨੇ, ਸ਼ੇਰਾਂ ਦਿਓ ਜਾਬਰਾਂ ਦੇ ਮੂੰਹ ਤੋਂ ਖਿੱਚ ਲਿਆਉਂਦੇ ਰਹੇ ਹਾਂ, ਉਹ ਅੱਜ ਅਸੀਂ ਖੁਦਕਸ਼ੀਆਂ ਕਰਨ ਲਾ ਪਏ। ਮੇਰੀ ਇੱਕੋ ਬੇਨਤੀ ਹੈ ਦੋਸਤੋ, ਖੁਦਕਸ਼ੀ ਕਿਸੇ ਮਸਲੇ ਦਾ ਕੋਈ ਹੱਲ ਨਹੀਂ, ਇਹ ਬੁਲਦਿਲੀ ਹੈ, ਇਹ ਪੰਜਾਬੀਅਤ ਦੇ ਨਾਂ 'ਤੇ, ਸਿੱਖੀ ਦੇ ਨਾਂ 'ਤੇ ਕਲੰਕ ਹੈ। ਸਮਝਾਓ ਉਹਨਾਂ ਨੂੰ ਜਾ ਕੇ, ਮਦਦ ਕਰ ਸਕਦੇ ਆਪਾਂ ਮਦਦ ਕਰੋ। ਇਹ ਵੀ ਜਥੇਬੰਦੀ ਵਿਚਾਰ ਕਰਦੇ ਵੀ ਆਪਾਂ ਪੈਸੇ ਇਕੱਠੇ ਕਰਕੇ ਕਿਵੇਂ ਮਦਦ ਕਰ ਸਕਦੇ ਹਾਂ, ਪਰ ਖੁਦਕਸ਼ੀਆਂ ਵੱਲ ਨਾ ਜਾਣ ਦਿਓ। ਇਹ ਪੰਜਾਬ ਦੀ ਬਹੁਤ ਵੱਡੀ ਬਦਨਾਮੀ ਹੈ, ਖਾਸ ਕਰਕੇ ਸਿੱਖੀ ਦੀ ਬਦਨਾਮੀ ਹੈ। ਪੰਜਾਬ ਵਸਦਾ ਗੁਰੂਆਂ ਦੇ ਨਾਂ 'ਤੇ, ਗੁਰੂ ਨੇ ਕਦੇ ਸਾਨੂੰ ਖੁਦਕਸ਼ੀ ਕਰਨ ਨੂੰ ਕਿਹਾ ਸੀ? ਗੁਰੂ ਨੇ ਤਾਂ ਸਾਨੂੰ ਲੜ ਮਰਨ ਵਾਸਤੇ ਕਿਹਾ, ਹੱਕ ਲੈਣ ਵਾਸਤੇ ਕਿਹਾ, ਅਤੇ ਇਹ ਕੀ ਕੁਛ ਕਰ ਰਹੇ? ਇਹਦੇ 'ਤੇ ਸਾਨੂੰ ਇਹਨਾਂ ਨੂੰ ਜਗਾਉਣਾ ਪਏਗਾ। ਹੁਣ ਖੇਤੀ ਲਾਗਤਾਂ ਵੇਖੋ, ਬੜੀ ਰੌਲਾ ਪੈ ਰਿਹਾ ਸੀ, ਸਾਰੀ ਦੁਨੀਆਂ 'ਚ ਰੌਲਾ ਪੈ ਰਿਹਾ ਜੀ, ਇੱਕ ਟੈਕਸ ਹੋਣਾ ਚਾਹੀਦਾ, ਇੱਕ ਟੈਕਸ ਹੋਣਾ ਚਾਹੀਦਾ, GST ਲਾਗੂ ਕਰਤਾ। ਤੁਸੀਂ ਆਪਾਂ ਸਾਰੇ ਕਿਸਾਨ ਹੈ, ਆ ਕੋਈ ਦਿਨ ਹੋਏ ਮੈਂ ਇੱਕ ਪੈਸਟੀਸਾਈਡ ਲੈਣ ਦੀ ਲੋੜ ਪਈ ਮੈਨੂੰ, ਮੈਂ ਦੁਕਾਨ 'ਤੇ ਗਿਆ, ਮੈਂ ਕਿੰਨੀ ਵੱਧ ਗਈ? ਕਹਿੰਦੇ ਜੀ 35 ਰੁਪਈਏ ਵੱਧ ਗਈ। ਹੈ ਕਿਵੇਂ? ਕਹਿੰਦਾ ਜੀ GST ਲੱਗ ਗਿਆ। ਮੈਂ ਕੀ ਫਰਕ ਪਿਆ? ਕਹਿੰਦਾ 12% ਐਕਸਾਈਜ਼ ਸੀ, 18 GST ਲੱਗ ਗਿਆ, 6% ਵੱਧ ਗਿਆ। ਵੱਧ ਗਈ ਪੈਟਰੋਲ 'ਤੇ, ਡੀਜ਼ਲ 'ਤੇ, ਹਰ ਮਸ਼ੀਨ ਦੇ ਪੁਰਜੇ 'ਤੇ ਲੱਗ ਗਈ। ਯਾਨੀ ਇਸ ਵੇਲੇ ਸਾਨੂੰ ਖਾਦ ਦੀ ਬੋਰੀ ਹੈ ਜਿਹੜੀ, ਕੋਈ 20 ਰੁਪਈਏ ਚੜ੍ਹ ਗਈ, ਕੋਈ 50 ਰੁਪਈਏ ਚੜ੍ਹ ਗਈ, ਉਹ ਸਾਡੇ 'ਤੇ ਪੈ ਗਿਆ। ਮਸ਼ੀਨਾਂ ਸਾਡੀਆਂ, ਟਰੈਕਟਰ ਸਾਡੇ, ਉਹ ਕਹਿੰਦੇ ਜੀ ਟਰੈਕਟਰ 'ਤੇ ਹੈ ਨਹੀਂ, ਫਲਾਨੇ 'ਤੇ ਹੈ ਨਹੀਂ, ਤਾਂ ਪਰ ਉਹਦੇ ਪੁਰਜੇ ਕਿੱਥੋਂ? ਉਹਦੇ ਪੁਰਜਿਆਂ 'ਤੇ ਪਹਿਲੇ ਲੱਗ ਗਈ। ਯਾਨੀ ਹਰ ਇੱਕ ਜਿਹੜੀ ਤੁਹਾਡੀ ਮਸ਼ੀਨਰੀ ਹੈ, 5 ਤੋਂ 25 ਹਜ਼ਾਰ ਮਹਿੰਗੀ ਹੋ ਰਹੀ ਹੈ, ਉਹ GST ਕਰਕੇ ਹੈ। ਕਿਉਂ ਨਹੀਂ? ਦੁਨੀਆਂ ਦੇ ਵਿੱਚ ਕੋਈ ਇਹੋ ਜਿਹਾ ਮੁਲਕ ਨਹੀਂ ਜਿਹੜਾ ਖੇਤੀ 'ਤੇ ਸਬਸਿਡੀ ਨਹੀਂ ਦਿੰਦਾ। ਸਭ ਤੋਂ ਵੱਧ ਕਿਸਾਨ ਪੰਜਾਬ 'ਚ, ਭਾਰਤ ਵਿੱਚ ਹੈ। ਕੁਝ ਮੁਲਕ ਇਹੋ ਜਿਹੇ ਜਿੱਥੇ ਕਿਸਾਨਾਂ ਦੀ ਗਿਣਤੀ 5% ਤੋਂ ਵੀ ਘੱਟ ਗਈ, ਅਤੇ ਉੱਥੇ 52% ਤੱਕ ਜਪਾਨ ਵਰਗੇ, ਅਮੈਰੀਕਾ ਵਰਗੇ ਮੁਲਕ ਦੇ ਰਹੇ ਆ ਸਬਸਿਡੀ। ਜ਼ਮੀਨ ਖਾਲੀ ਛੱਡ ਦਿਓ, ਲੈ ਲਓ ਉਹਦਾ ਮੁਆਵਜ਼ਾ, ਅਤੇ ਇੱਥੇ ਲੁੱਟ ਰਹੇ ਆ। ਕਿਉਂ ਨਹੀਂ ਦਿੰਦੇ ਉਹ? ਫਿਰ ਗ੍ਰੀਨ ਟ੍ਰਿਬਿਊਨਲ ਦਾ ਫੈਸਲਾ ਹੈ। ਮੈਂ ਬੇਨਤੀ ਕਰਾਂਗਾ ਪ੍ਰਧਾਨ ਜੀ ਕੋਲ, ਮੇਰਾ ਖਿਆਲ ਉਹਦੀ ਕਾਪੀ ਹੈਗੀ ਹੈ ਫੈਸਲੇ ਦੀ, ਅੰਗਰੇਜ਼ੀ 'ਚ ਹੈ, ਉਹ ਮੈਨੂੰ ਦੇ ਦਿਓ। ਮੈਂ ਤੁਹਾਨੂੰ 2 ਦਿਨਾਂ ਦੇ ਵਿੱਚ ਉਹ ਪੰਜਾਬੀ ਕਰਕੇ ਦੇ ਦੂੰਗਾ, ਸਾਰਿਆਂ ਨੂੰ ਵੰਡ ਦਿਓ, ਸਾਨੂੰ ਪਤਾ ਲੱਗ ਜਾਏ ਅਸਲ ਗੱਲ ਕੀ ਹੈ। ਉਹਦੇ ਵਿੱਚ ਜਿਵੇਂ ਪਹਿਲਾਂ ਗੱਲ ਹੋਈ ਹੈ, ਗ੍ਰੀਨ ਟ੍ਰਿਬਿਊਨਲ ਠੀਕ ਹੈ, ਪ੍ਰਦੂਸ਼ਣ ਫੈਲ ਰਿਹਾ ਹੈ, ਪਰ ਸਾਨੂੰ ਬਦਨਾਮ ਕੀਤਾ ਜਾ ਰਿਹਾ। ਜੇ ਪਾਣੀ ਦੀ ਗੱਲ ਹੋਈ, ਕਿਸਾਨ ਪਾਣੀ ਬਰਬਾਦ ਕਰਦਾ ਜੀ, ਅਸੀਂ 2 ਮਹੀਨੇ ਝੋਨੇ ਨੂੰ ਪਾਣੀ ਲਾਉਂਦੇ ਹਾਂ, ਅਤੇ ਉਦੋਂ ਬਾਅਦ ਤਾਂ ਲੋੜ ਨਹੀਂ। ਅਤੇ ਜਿਹੜੀ ਤੁਹਾਡੀ ਇੰਡਸਟਰੀ ਹਰ ਰੋਜ਼ ਹਜ਼ਾਰਾਂ ਅਰਬਾਂ ਲੀਟਰ ਪਾਣੀ ਬਰਬਾਦ ਕਰੀ ਜਾਂਦੀ ਹੈ, ਉਹਦਾ ਥੋੜ੍ਹਾ ਧਿਆਨ ਨਹੀਂ। ਅਸੀਂ 4 ਦਿਨ 5 ਦਿਨ ਹੱਦ 2 ਹਫ਼ਤੇ ਅਸੀਂ ਪਰਾਲੀ ਸਾੜ ਦਿੰਦੇ ਹਾਂ, 6-7 ਦਿਨ ਵੱਧ ਤੋਂ ਵੱਧ ਅਸੀਂ ਕਣਕ ਦਾ ਨਾੜ ਸਾੜਦੇ ਹਾਂ। ਉਦੋਂ ਤਾਂ ਤੁਹਾਨੂੰ ਦਿਸ ਗਿਆ ਵੀ ਪ੍ਰਦੂਸ਼ਣ ਹੈ ਜੀ, ਅਤੇ ਜਿਹੜੇ ਆ ਧੂੰਆਂ ਸਾਰੇ ਦਾ ਸਾਰਾ ਤੁਰਿਆ ਫਿਰਦਾ ਹੈ, ਤੁਹਾਡੇ ਕਾਰਖਾਨੇ ਦਿੰਦੇ ਆ, ਉਹਨਾਂ 'ਤੇ ਕਿਉਂ ਕੰਟਰੋਲ ਨਹੀਂ? ਕਹਿੰਦੇ ਜੀ ਇਹ ਸਾਡਾ ਫੈਸਲਾ ਹੈ ਜੀ, ਇਹ ਪਾਸ ਹੋਏ ਨੇ, ਅਤੇ ਜਦੋਂ ਉੱਥੇ ਜਾ ਕੇ ਜਾਂਦੇ ਹਾਂ, ਕਿਸੇ ਦੇ ਉਹ ਯੰਤਰ ਲੱਗਾ ਹੀ ਨਹੀਂ, ਭੱਠਿਆਂ 'ਤੇ ਨਹੀਂ ਲੱਗਾ। ਇਹਦੀ ਉਦਾਹਰਣ ਮੈਂ ਇੱਕ ਦਿਨਾ, ਮੇਰੇ ਕੋਲ ਨਾ ਆਪਦੇ ਘਰ ਕਾਫੀ ਸਾਰੇ, ਮੈਨੂੰ ਬਾਗਬਾਨੀ ਦਾ ਸ਼ੌਕ ਆ, ਬੂਟੇ ਲੱਗੇ ਆ ਬਹੁਤ ਵਧੀਆ ਕਿਸਮ ਦੇ, ਅੰਬ ਪਪੀਤਾ ਵਗੈਰਾ, ਉਹਨਾਂ ਨੂੰ ਪਪੀਤਿਆਂ ਨੂੰ ਸਾੜਾ ਪੈਣ ਲੱਗ ਗਿਆ। ਅੱਜ ਤੋਂ 4 ਸਾਲ ਪਹਿਲਾਂ ਦੀ ਗੱਲ ਹੈ। ਅੰਬਾਂ ਨੂੰ ਜਿਹੜਾ ਆਪਣੇ ਮਟੂਰ ਹੁੰਦਾ ਹੈ, ਮਾਲ ਫਾਰਮੇਸ਼ਨ ਹੈ ਕਹਿੰਦੇ ਯੂਨੀਵਰਸਿਟੀ ਵਾਲੇ, ਮੈਂ ਗਿਆ, ਉਹ ਕਹਿੰਦੇ ਜੀ ਤੁਹਾਡੇ ਭੱਠਾ ਕਿੰਨੀ ਕੁ ਦੂਰ ਹੈ? ਮੈਂ ਕਿਹਾ ਭੱਠੇ ਤਾਂ ਇੰਨੀ ਦੂਰ 'ਤੇ ਹੈ, ਅਤੇ ਸ਼ੈਲਰ ਉਹ ਵੀ ਹੈਗੇ ਆ। ਕਹਿੰਦੇ ਜੀ ਇਹਨਾਂ 'ਚੋਂ ਜਿਹੜੀ ਪ੍ਰਦੂਸ਼ਣ ਉਹਦੇ ਕਰਕੇ ਹੈ, ਆਹ ਦਵਾਈਆਂ ਛਿੜਕੋ। ਮੇਰਾ ਉਹਦੇ 'ਤੇ ਖਰਚਾ ਆਪਦੇ ਫਲ ਬਚਾਉਣ ਵਾਸਤੇ 1-1 ਬੂਟੇ 'ਤੇ 2-2 ਹਜ਼ਾਰ ਰੁਪਈਆ ਖਰਚਾ ਵੱਧ ਗਿਆ। ਕਿਉਂ ਨਹੀਂ ਉਹਨਾਂ 'ਤੇ ਕੰਟਰੋਲ ਕਰਦੇ? ਇਹ ਜਿਹੜੇ ਆ ਕਾਨੂੰਨ ਸਾਰਿਆਂ 'ਤੇ ਲਾਗੂ ਹੋਣ, ਸਾਡੇ ਇਕੱਲਿਆਂ 'ਤੇ ਨਹੀਂ, ਸਾਨੂੰ ਬਦਨਾਮ ਨਾ ਕੀਤਾ ਜਾਵੇ।
धरती का जिहड़ा पानी है वह इंडस्ट्री वध वरत रही है, प्रदूषण इंडस्ट्री वध कर रही है। अज तुसीं ऐ वेखो, अज तो 15 या 20 साल पहला अपने झोने के खेतों च मच्छी जाती रही थी, तो अज थोनू किसी नहर सूए च मच्छी नहीं मिलती। सारा पंजाबी मादा उहदे सिरता। हेमकुंड साहब तक मैं जाके देखा, बद्रीनाथ तक सारा गंदे विच पै रहा इंडस्ट्री का। यह साढ़े नाल इक तरह क्यों? इस तो अगे यानी अवारा पशुआं की गल फिर आई है बई, गल फिर उत्थे आ जानी मुड़ घुड़ के कि जिन्हां दे हाथ च राज है ना तो उन्होंने नीति है कोई, तो ना नीयत साफ है। तुसीं ये देखो, गोले वाले 25 किलियां की गऊशाला है, आ तलवंडी किड्डी वड्डी गऊशाला है, कोल पूरे 140 किले गऊशाला कोल है, पर उत्थे पशु किहड़े है? असीं प्रधान जी नूं पता, जदों आपां इत्थे लिया के पिछले साल छड्डे आ पशु, तो इत्थों दे इक गऊशाला दे मालक नाल साडी गल होई, कहिंदा जी मैं 18 रुपये लैके ते बठिंडे तों लिआउणा, असीं आखिआ 20 लैणा, नहीं जी कहिंदा। अगली गल आ गई वी उह करो, सारिआं ते टैग ला दिओ, कहिंदा जी इह नहीं करना। क्यों? पैसे खांदे आ, धक्के मार के सवेरे डंडे मार के बाहर कढ दिंदे आ। इह सारा कुछ आ जिहड़ा, इहदे ते सानूं इकट्ठे हो के लड़न दी लोड़ है। जे असीं इहदे ते थोड़े जिहे भी ढिल्ले पै गए, दमगदे मारते, सारा कर्जा माफ जी, आ भी कर देंगे वह भी कर देंगे, ऑर्बिट पटा बंद करतियां, केबल माफिया ते ला लिया, कर लिया कब्जा, कर्जे माफ कर देंगे जी, तुसीं भरो ना, ते जिहड़े थोड़े बैंकां वाले जाके तख्तियां लैके थोड़े मुजहरे करते फिरते हैं, थोड़े नोट्स लाई जाते हैं, तो फिर किसान की करूगा? पर मेरी दोबारा बेनती फिर है कि पंजाब का किसान, असी अणखी पुत है, असी गुरु गोबिंद सिंह दे सिंह हाँ, जे अज साढ़े सिर ते पगां ना, तो इस करके कि साढ़े वड्डे वड्डेरे ने कितने अमृत छकिया सी, भावें अज बहुते अमृतधारी नहीं साढ़े, पर वो याद रखो सानू इस तरह मरन नहीं दस्या सी, सानू हक लैण वास्ते तैयार किया सी। खुदकशियां ना करो, ये बशर्म जो करते करी चलन दो, आपां अपना काम करी चलो, इन्होंने आपदा करना, असी अपनी लड़ाई लड़नी है। सो एके विच बरकत है, जिस तरह अज एकता किया है, इकट्ठ किया है, अज कुछ लोगों नू जिन्हां ने सानू यह सुनना पैंदा सी यार तुसीं तां अड्ड अड्ड डफड़ी बजाउंदे आ, उन्हां दा मूँह बंद हो गया, ते जे असी इसे तरह डट के रहे ते इन्हां सरकारां दा मूँह ही नहीं, इन्हां दीआं नासां भी बंद हो जाणगीआं। जदों तक असी इन्हां दे नासी धूआं नहीं दिंदे, ये साडी गल नहीं मन्नणगे। पर खुदकशियां वाले पासे राह ना पाओ, यह राह पैना बहुत वड्डा पाप है जिंदगी नू, जिंदगी मानस जन दुलभ है, होए ना बारंबार। गुरु साहब ने वेखो तां कहिंदा वी तेरी सरदारी इस तरह, कुरान कहिंदा तू अशरफ मखलूकात है, सब तो वधिया किरती बंदा है रब दी, ते असीं अजाई गुआच गए। इस पासे ना पाओ, इकट्ठे हो जाओ, जिथों तक साडा वाह चलदा अपने साथियों नू नाल जोड़िए। गल्लां बहुत हुंदियां, बहुत सुननियां पैंदियां, ते ड्रमे नाल धमन नाल उन्हों समझा के असी इदों भी 10 गुणा होर इकट्ठ कर लिए। ਬੇਨਤੀ ਕਰੂੰ ਗੁਰਬਚਨ ਸਿੰਘ ਜੀ।